हेलो गाइस, वेलकम बैक टू माय चैनल. मैं रोजी बाट. सो आज दी वीडियो मैं कुछ इनफॉर्मेटिव पर्पस दे नाल बना रही हूँ कि अगर तुसी या तुहाडा कोई फ्रेंड रिलेटिव या कोई भी जर्मनी आ रहा तो तुसी उहदे नाल ये इनफॉर्मेशन जरूर शेयर करो बिकॉज ये बहुत इंपॉर्टेंट है. सो सब तो पहली गल आपां करदे हां कि जदों आपां इंडिया तो इत्थे आउंदे हां या इंडिया तो आउण तो पहला सब तो पहला काम तुसी की करना है कि अकोमोडेशन लभनी है. अकोमोडेशन तुसी बहुत सारी वैबसाइट्स ने जिन्हां ते तुसी अकोमोडेशन लभ सकदे हो. सब तो पहली इमोवेल्ट, उस तो बाद एक वंडर फ्लैट्स करके आ, एक रेंट बैरी है. इदां दीआं कुछ वैबसाइट्स ने जर्मनी वास्ते जिन्हां ते तुसी अकोमोडेशन लभ सकदे हो. एंड मेरे अकॉर्डिंग सब तो ईजी ते बेस्ट वे आ कि तुसी फेसबुक तो अपनी अकोमोडेशन लभो. मतलब कि इत्थे हर एक स्टेट दे अपने अपने इंडियंस ने अपने पेज बनाए हुए ने कि जिथे तुसी बस पोस्ट कर सकते हो. पहला तुसी पेज ऑफ कोर्स ज्वाइन करोगे ते तुसी पोस्ट कर सकते हो कि मैं जर्मनी च न्यू हाँ एंड मैनु अकोमोडेशन चाहिए आ ते मेरा बजट इन्ना क्या एंड उहदे नाल मैनु अनमेल्ड मतलब कि रजिस्ट्रेशन भी चाहिए आ. तो वह मतलब जिदे को भी स्पेस होएगी वह तुम कॉन्टैक्ट कर लेंगे या तुम कह कि तुम मैं इतने कॉन्टैक्ट करो तो उन्होंने कॉन्टैक्ट करके अपनी अकोमोडेशन लभ सकते हो. अगर तेरे रिलेटिव या कोई फ्रेंड ऑलरेडी इतने रहेंगे ने तो आई थिंक मतलब बहुत ज़्यादा हैल्प हो सकती है तुम. बट स्टिल कोई नहीं है तो तुम फेसबुक या ए वाली वैबसाइट्स से अपनी अकोमोडेशन लभ सकते हो. उस तो बाद तुसी इत्थे आ गए मतलब कि बाकी होर बहुत सारिया छोटी छोटी चीज़ा करनी होंदियां ने जिवें कि तुसी एयरपोर्ट ते आए दैन तुसी अपनी फैमिली नू कॉल किया. उस तो बाद हर न्यू जगह ते जाने आ तां कोशिश करते हैं कि अपने कोई ना कोई कॉन्टैक्ट्स होन एंड वो आपां नू मिल भी जाते हैं एंड उही आपां नू लैण आते हैं. अगर नहीं भी कोई आ रहा तो बहुत ईजी आ, कोई ज़्यादा टेंशन लैन की जरूरत नहीं. जब तुसी टैक्सी बुक कर सकते हो, वह मेरे अकॉर्डिंग थोड़ी जी महंगी है. सो तुसी ट्रेनस ते जा सकते हो बिल्कुल एयरपोर्ट के कोलों. हर एयरपोर्ट तो ट्रेनस चलदियां ने सिटी वल. सो आई थिंक तुहानू उहदी टेंशन लैण दी जरूरत नहीं है. जस्ट गूगल मैप डाउनलोड करो जिथे तुसी जाना है उहदी लोकेशन पाओ ते पहुँच जाओ. उस तो बाद तुसी जाना है अपनी यूनिवर्सिटी या अपने कॉलेज. उत्थे जाके अपनी अगेन वो तुहानू रजिस्टर करनगे कॉलेज दे विच एंड तुहाडे कोल एक कॉन्ट्रैक्ट साइन करवाउणगे एंड उन्हां नू पता लग जाएगा कि तुसी जर्मनी आ गए हो. ये मतलब बहुत इंपॉर्टेंट स्टैप आ. आई थिंक अगर तुसी एडमिशन जदों लओगे वह भी तुहानू कहणगे कि सब तो पहला साढ़े कोल आयो, मतलब सब तो पहला कॉलेज आयो. नैक्सट पार्ट आ गया अपनी अनमैरिड मतलब कि रजिस्ट्रेशन. अपनी अपने आप नू तुसी रजिस्टर करना कि तुसी इस जगह पर रह रहे हो. मतलब कि उत्थे तुहाडा एड्रेस रजिस्टर्ड होएगा जिहड़ा कि हर किते तुहाडा यूज होएगा क्योंकि इत्थे ईमेल्स वगैरह का सिस्टम घट आ ते मेल्स आउंदियां आ मतलब पोस्ट आउंदी आ. सो कोई भी तुहाडी तुहाडा डॉक्यूमेंट आना आ कुछ भी आना आ वह मेल ते ही आना. सॉरी हाँ, वह मेल के थ्रू आना, ईमेल के थ्रू नहीं आना. तो ये बहुत बहुत ज़्यादा इंपॉर्टेंट आ. एंड ईवन कि तुसीं अग्गे होर बहुत सारिया चीज़ा करनी होंगे तुहाडे को तुहाडी अनमैरिड उत्थे हर जगह मतलब इंपॉर्टेंट आ. अनमैरिड कराने वास्ते मैं वैबसाइट का लिंक डिस्क्रिप्शन पा देवगी. तुसी उत्थों अपनी अपॉइंटमेंट बुक कर सकते हो तो अपनी अनमैरिड करवा सकते हो. अनमैरिड तुहाडी होएगी बुरगाम, ठीक है. उस तो बाद जदों तुहाडी अनमैरिड हो जाती है तो दो इंपॉर्टेंट डॉक्यूमेंट्स जेडे आ अनमैरिड का पेपर जिहड़ा रजिस्ट्रेशन का वो तो तुम उस टाइम मिल जाता. बट उस तो बाद जिथे तुहाडी अनमैरिड हुई होंगी है उत्थे बहुत दो इंपॉर्टेंट पेपर आते हैं. नंबर एक तुहाडा सोशल सिक्योरिटी नंबर तो सैकेंड इज तुहाडी टैक्स आई डी. और दोनों ही तुहाडे अनमैरिड कराने तो बाद तुहाडा जिहड़ा तुसीं एड्रेस रजिस्टर्ड करवाया होंदा है उत्थे आउंदे आ. ये मैं ऑफकोर्स अगर तुम उ रह रहे हो तो नाम की कोई पोस्ट आएगी तो तुम वो लै ही लोगे एंड संभाल के रखोगे. बट सम टाइम की होंगे कि आपू अनमैरिड वाली रेजिडेंस नहीं मिलती. सो आप रेंदे कित होर हैं एंड अपनी अनमैरिड जी कि होर करवाने. सो समटाइम इदा होंगे कि जिथे तुम अपनी अनमैरिड करवाई होंगी वो तुम वो वाले पेपर देंगे नहीं या मिसप्लेस कर देंगे ने. सो
ਇੱਥੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਵੀ ਤੁਸੀਂ ਅਨਮੈਰਿਡ ਨੂੰ ਕਰਵਾਓ ਜਾਂ ਕਿਤੇ ਹੋਰ ਵੀ ਕਰਵਾ ਰਹੇ ਹੋ ਤਾਂ ਤੁਸੀਂ ਉਹਨਾਂ ਤੋਂ ਜ਼ਰੂਰ ਪੁੱਛੋ ਕਿ ਮੇਰਾ ਸੋਸ਼ਲ ਸਿਕਿਉਰਿਟੀ ਨੰਬਰ ਅਤੇ ਟੈਕਸ ਆਈਡੀ ਆਈ ਹੋਣੀ ਆ, ਮਤਲਬ ਕਿ ਉਹਨਾਂ ਤੋਂ ਜ਼ਰੂਰ ਲਓ। ਇਹ ਦੋ ਡਾਕੂਮੈਂਟਸ ਮਤਲਬ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣੇ ਨੇ ਫਿਊਚਰ ਦੇ ਵਿੱਚ, ਜਦੋਂ ਤੁਸੀਂ ਜੋਬ ਵਗੈਰਾ ਕਰੋਗੇ ਉੱਥੇ ਤੁਹਾਨੂੰ ਇਹ ਦੋਨੋਂ ਡਾਕੂਮੈਂਟਸ ਚਾਹੀਦੇ ਹੋਣੇ ਆ। ਉਸ ਤੋਂ ਬਾਅਦ ਜਦੋਂ ਤੁਹਾਡੀ ਅਨਮੈਰਿਡ ਹੋ ਜਾਂਦੀ ਆ ਫਿਰ ਤੁਸੀਂ ਆਪਣਾ ਬਲੌਕ ਅਕਾਊਂਟ ਓਪਨ ਕਰਵਾਉਣਾ ਆ ਇੱਥੇ ਜਰਮਨੀ ਦੀ ਬੈਂਕ ਦੇ ਵਿੱਚ। ਆਈ ਥਿੰਕ ਇੰਡੀਆ 'ਚ ਤਾਂ ਮੋਸਟਲੀ ਕੋਟਕ ਜਾਂ ਫਿਨਟੀਪਾ ਦੇ ਵਿੱਚ ਓਪਨ ਕਰਵਾਉਂਦੇ ਨੇ, ਅਤੇ ਫਿਨਟੀਪਾ ਦਾ ਇੱਥੇ ਆ ਕੇ ਫਿਰ ਫਿਨਟੀਪਾ ਦੇ ਵਿੱਚ ਹੋਏਗਾ। ਬਟ ਅਗਰ ਤੁਸੀਂ ਕੋਟਕ ਦੇ ਵਿੱਚ ਕਰਵਾਇਆ ਤਾਂ ਇੱਥੇ ਆ ਕੇ ਦੋਚੇ ਬੈਂਕ ਦੇ ਵਿੱਚ ਆਈ ਥਿੰਕ ਤੁਹਾਡਾ ਸਟੂਡੈਂਟ ਅਕਾਊਂਟ ਖੁੱਲ੍ਹੇਗਾ। ਐਂਡ ਉਹਦੇ ਲਈ ਵੀ ਤੁਹਾਨੂੰ ਅਪੁਆਇੰਟਮੈਂਟ ਲੈਣੀ ਪੈਣੀ ਆ। ਅਪੁਆਇੰਟਮੈਂਟ ਲੈ ਕੇ ਉਹ ਤੁਹਾਨੂੰ ਇੱਕ ਫੋਰਮ ਫਿਲ ਕਰਨ ਨੂੰ ਦੇਣਗੇ, ਉਹ ਤੁਸੀਂ ਫੋਰਮ ਫਿਲ ਕਰਨਾ ਆ ਅਤੇ ਉਹ ਦੁਬਾਰਾ ਉੱਥੇ ਲੈ ਕੇ ਜਾਣਾ, ਦੈਨ ਉਹ ਤੁਹਾਡਾ ਪ੍ਰੋਸੈਸ ਹੋਏਗਾ ਅਤੇ ਤੁਹਾਡਾ ਅਕਾਊਂਟ ਓਪਨ ਹੋਏਗਾ। ਉਹਦੇ ਲਈ ਤੁਹਾਨੂੰ ਚਾਹੀਦਾ ਆ ਪਾਸਪੋਰਟ, ਤੁਹਾਡੀ ਅਨਮੈਰਿਡ ਐਂਡ ਤੁਹਾਡੇ ਕੋਲਜ ਦੀ ਇਨਰੋਲਮੈਂਟ ਲੈਟਰ ਅਗਰ ਤੁਸੀਂ ਸਟੂਡੈਂਟ ਹੋ, ਅਤੇ ਤੁਹਾਡੇ ਕੋਲਜ ਦੀ ਇਨਰੋਲਮੈਂਟ ਲੈਟਰ ਤੁਹਾਨੂੰ ਚਾਹੀਦੀ ਹੋਏਗੀ। ਉਹ ਤੁਹਾਨੂੰ ਉਦੋਂ ਮਿਲੇਗੀ ਜਦੋਂ ਤੁਸੀਂ ਆ ਕੇ ਯੂਨੀਵਰਸਿਟੀ ਜਾਓਗੇ, ਤੁਹਾਨੂੰ ਇੱਕ ਇਨਰੋਲਮੈਂਟ ਲੈਟਰ ਦੇਣਗੇ, ਉਹ ਤੁਹਾਡੀ ਹਰ ਕਿਤੇ ਯੂਜ਼ ਹੋਏਗੀ ਅਗਰ ਤੁਸੀਂ ਸਟੂਡੈਂਟ ਹੋ ਤਾਂ। ਉਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਇੰਡੀਆ ਦੇ ਵਿੱਚ ਅਕਾਊਂਟ ਬਲੌਕ ਅਕਾਊਂਟ ਖੁਲਵਾਇਆ ਸੀ ਉਹ ਅਨਬਲੌਕ ਕਰਵਾਉਣਾ ਹੈ, ਉਹਦੇ ਲਈ ਤੁਹਾਨੂੰ ਆਪਣੀ ਬੈਂਕ ਦੇ ਵਿੱਚ ਕਾਲ ਕਰਨੀ ਪਏਗੀ ਜਾਂ ਮੇਲ ਕਰਨੀ ਪਏਗੀ ਕਿ ਮੈਂ ਆਪਣਾ ਅਕਾਊਂਟ ਅਨਬਲੌਕ ਕਰਾਉਣਾ। ਉਹ ਤੁਹਾਡੇ ਕੋਲ ਇੱਥੋਂ ਦੀ ਅਕਾਊਂਟ ਦੀਆਂ ਡਿਟੇਲਸ ਮੰਗਣਗੇ, ਤੁਸੀਂ ਉਹਨਾਂ ਨੂੰ ਉਹ ਦੇਣੀਆਂ, ਫਿਰ ਕਨਫਰਮੇਸ਼ਨ ਕਾਲ ਆਉਂਦੀ ਹੈ ਇੱਕ, ਉਹਦੇ ਵਿੱਚ ਉਹ ਤੁਹਾਨੂੰ ਤੁਹਾਡਾ ਪਾਸਪੋਰਟ ਨੰਬਰ ਜਾਂ ਤੁਹਾਡਾ ਅਕਾਊਂਟ ਨੰਬਰ ਕੁਛ ਥੋੜ੍ਹੀ ਬਹੁਤ ਚੀਜ਼ਾਂ ਪੁੱਛਦੇ ਨੇ, ਉਹ ਤੁਸੀਂ ਉਹਨਾਂ ਨੂੰ ਦੱਸਣੀ ਐਂਡ ਅਤੇ ਫਿਰ ਉਸ ਤੋਂ ਬਾਅਦ ਤੁਹਾਡਾ ਇੰਡੀਆ ਵਾਲਾ ਬਲੌਕ ਅਕਾਊਂਟ ਅਨਬਲੌਕ ਹੋ ਜਾਂਦਾ ਹੈ, ਜਿੱਥੋਂ ਕਿ ਤੁਹਾਡੇ ਪੈਸੇ ਜਿਹੜੇ ਆ ਜਿਹੜੇ ਤੁਸੀਂ ਡਿਪੋਜ਼ਿਟ ਕਰਵਾਏ ਸੀ ਯੂਰੋਜ਼, ਉਹ ਇੱਥੇ ਟ੍ਰਾਂਸਫਰ ਹੋ ਜਾਂਦੇ ਨੇ। ਐਂਡ ਮੰਥਲੀ ਆਈ ਥਿੰਕ 850 ਸਮਥਿੰਗ ਤੁਹਾਨੂੰ ਹਰ ਮੰਥ ਤੁਸੀਂ ਕਢਵਾ ਸਕਦੇ ਹੋ। ਉਸ ਤੋਂ ਬਾਅਦ ਇਹ ਸਭ ਡਾਕੂਮੈਂਟਸ ਤੋਂ ਬਾਅਦ ਤੁਸੀਂ ਕਰਵਾਉਣੀ ਆ ਹੈਲਥ ਇੰਸ਼ੋਰੈਂਸ। ਹੈਲਥ ਇੰਸ਼ੋਰੈਂਸ ਦੋ ਤਰ੍ਹਾਂ ਦੀ ਆ, ਪਬਲਿਕ ਇੰਸ਼ੋਰੈਂਸ ਐਂਡ ਪ੍ਰਾਈਵੇਟ ਇੰਸ਼ੋਰੈਂਸ। ਜਿਹੜੀ ਤੁਸੀਂ ਇੰਡੀਆ ਵਿੱਚ ਕਰਵਾਈ ਹੋਏਗੀ, ਮਤਲਬ ਅਗਰ ਤੁਸੀਂ ਏਜੰਸੀ ਥਰੂ ਆ ਰਹੇ ਹੋ ਤਾਂ ਤੁਹਾਨੂੰ ਕਹਿੰਦੇ ਆ ਕਿ ਹੈਲਥ ਇੰਸ਼ੋਰੈਂਸ ਕਰਵਾਓ, ਹੈ ਨਾ, ਇਹ ਜ਼ਰੂਰੀ ਆ, ਉਹ ਤੁਹਾਡੀ ਇੱਥੇ ਨਹੀਂ ਚੱਲਣੀ। ਤੁਹਾਨੂੰ ਜਰਮਨ ਹੈਲਥ ਇੰਸ਼ੋਰੈਂਸ ਚਾਹੀਦੀ ਹੈ, ਤੁਸੀਂ ਟੀਕੇ ਦੀ ਹੈਲਥ ਇੰਸ਼ੋਰੈਂਸ ਕਰਵਾ ਸਕਦੇ, ਏ ਓ ਕੇ ਦੀ ਹੈਲਥ ਇੰਸ਼ੋਰੈਂਸ ਕਰਵਾ ਸਕਦੇ, ਹੋਰ ਵੀ ਬਹੁਤ ਸਾਰੀਆਂ ਇਹ ਪਬਲਿਕ ਇੰਸ਼ੋਰੈਂਸ ਨੇ। ਐਂਡ ਪ੍ਰਾਈਵੇਟ ਦੇ ਵਿੱਚ ਮਾਵਿਸਟਾ ਬਹੁਤ ਜ਼ਿਆਦਾ ਚੱਲਦੀ ਹੈ, ਜਿਹਦੇ ਕਿ ਚਾਰਜਿਸ ਥੋੜ੍ਹੇ ਘੱਟ ਹੁੰਦੇ ਨੇ ਅਤੇ ਆਫਕੋਰਸ ਕਵਰੇਜ ਵੀ ਘੱਟ ਹੁੰਦੀ ਹੈ, ਮਤਲਬ ਚੀਜ਼ਾਂ ਬਹੁਤ ਸਾਰੀਆਂ ਚੀਜ਼ਾਂ ਉਹ ਕਵਰ ਨਹੀਂ ਕਰਦੀ। ਬਟ ਸਟਾਰਟਿੰਗ ਦੇ ਵਿੱਚ ਆਈ ਥਿੰਕ ਤੁਸੀਂ ਪ੍ਰਾਈਵੇਟ ਹੀ ਕਰਵਾ ਸਕਦੇ ਹੋ, ਬਿਕੋਜ਼ ਪੈਸੇ ਥੋੜ੍ਹੇ ਘੱਟ ਲੱਗਦੇ ਨੇ। ਮਾਵਿਸਟਾ ਦਾ ਕੰਟਰੀਬਿਊਸ਼ਨ ਆ 33 ਯੂਰੋ ਪਰ ਮੰਥ ਐਂਡ ਟੀ ਕੇ ਜਾਂ ਏ ਓ ਕੇ ਦਾ ਅਪਰੋਕਸ 100। ਬਟ ਆਫਕੋਰਸ ਪਬਲਿਕ ਇੰਸ਼ੋਰੈਂਸ ਬੈਸਟ ਆ, ਬਟ ਸਟਾਰਟਿੰਗ ਦੇ ਵਿੱਚ ਤੁਸੀਂ ਪ੍ਰਾਈਵੇਟ ਵੀ ਕਰਵਾ ਸਕਦੇ ਹੋ। ਐਂਡ ਹੇਅਰ ਆਈ ਵਾਂਟ ਟੂ ਗਿਵ ਯੂ ਅ ਟਿਪ ਕਿ ਜਦ ਤੁਸੀਂ ਆਪਣੀ ਇੰਸ਼ੋਰੈਂਸ ਕਰਵਾਉਂਦੇ ਹੋ, ਮਤਲਬ 2 ਤੋਂ 3 ਸਾਲ ਦੀ ਕਰਵਾਓ, 1 ਸਾਲ ਦੀ ਨਾ ਕਰਵਾਓ। ਮੈਂ ਸ਼ੋਰ ਨਹੀਂ ਹਾਂ, ਬਟ ਮੇਰੇ ਨਾਲ ਇੱਦਾਂ ਹੋਇਆ ਸੀ ਕਿ ਜਦ ਮੈਂ ਫਸਟ ਟਾਈਮ ਇੱਥੇ ਆਈ ਸੀ, ਮੈਂ 1 ਸਾਲ ਦੀ ਇੰਸ਼ੋਰੈਂਸ ਕਰਵਾਈ ਸੀ ਅਤੇ ਮੈਨੂੰ ਵੀਜ਼ਾ 1 ਸਾਲ ਦਾ ਮਿਲਿਆ ਸੀ। ਬਟ ਨੈਕਸਟ ਟਾਈਮ ਜਦੋਂ ਮੈਂ 1 ਸਾਲ ਬਾਅਦ ਵੀਜ਼ਾ ਐਕਸਟੈਂਡ ਕਰਵਾਉਣ ਗਈ, ਉਦੋਂ ਮੈਨੂੰ ਦੁਬਾਰਾ ਆਪਣੀ ਇੰਸ਼ੋਰੈਂਸ ਵੀ ਐਕਸਟੈਂਡ ਕਰਵਾਉਣੀ ਸੀ, ਤਾਂ ਮਤਲਬ ਇੱਦਾਂ ਹੀ ਨੋਰਮਲੀ ਉਹਨਾਂ ਨੇ ਮੈਨੂੰ ਪੁੱਛ ਲਿਆ ਕਿ ਤੁਸੀਂ ਕਿੰਨੇ ਸਾਲ ਲਈ ਐਕਸਟੈਂਡ ਕਰਵਾਉਣੀ ਆ, ਕਿ ਮੈਂ ਕਿਹਾ ਕਿ ਇਹਦਾ ਕੋਈ ਮਤਲਬ ਫਰਕ ਪੈਂਦਾ। ਕਹਿੰਦਾ ਕਿ ਕੁਝ ਸਟੂਡੈਂਟਸ ਆ ਕੇ ਮਤਲਬ ਕਹਿੰਦੇ ਨੇ ਕਿ ਸਾਨੂੰ ਜ਼ਿਆਦਾ ਟਾਈਮ ਦੀ ਇੰਸ਼ੋਰੈਂਸ ਚਾਹੀਦੀ ਆ ਕਿ ਸਾਡਾ ਜਿਹੜਾ ਵੀਜ਼ਾ ਜ਼ਿਆਦਾ ਟਾਈਮ ਲਈ ਐਕਸਟੈਂਡ ਹੋ ਸਕੇ। ਸੋ ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਸਟੱਡੀ ਆ ਹੁਣ 2 ਸਾਲ ਦੀ ਬਚੀ ਆ, ਤਾਂ 2 ਸਾਲ ਦੀ ਐਕਸਟੈਂਡ ਕਰ ਦਿਉ। ਤਾਂ ਉਹਨਾਂ ਨੇ 2 ਸਾਲ ਦੀ ਮੇਰੀ ਇੰਸ਼ੋਰੈਂਸ ਐਕਸਟੈਂਡ ਕਰ ਦਿੱਤੀ ਅਤੇ ਗਾਇਸ ਮੈਨੂੰ 2 ਸਾਲ ਦਾ ਹੀ ਵੀਜ਼ਾ ਹੋਰ ਮਿਲ ਗਿਆ। ਮਤਲਬ ਇੱਦਾਂ ਵੀ ਹੋ ਸਕਦਾ ਕਿ ਸ਼ਾਇਦ 1 ਸਾਲ ਦਾ ਹੀ ਮਿਲੇ, ਬਟ ਇਹ ਮੈਨੂੰ ਲੱਗਦਾ ਆ, ਮੈਨੂੰ ਨਹੀਂ ਲੱਗਦਾ, ਮੈਨੂੰ ਉਹਨਾਂ ਨੇ ਕਿਹਾ ਸੀ ਕਿ ਇੱਦਾਂ ਹੁੰਦਾ ਆ। ਆਈ ਡੋਂਟ ਨੋ ਕਿ ਉਹ ਆਪਣੀ ਇੰਸ਼ੋਰੈਂਸ ਵੇਚਣਾ ਚਾਹੁੰਦੇ ਸੀ ਜਾਂ ਆਈ ਡੋਂਟ ਨੋ, ਬਟ ਕੀ ਮਤਲਬ ਕੁਛ ਨਹੀਂ ਜਾਂਦਾ। ਤੁਸੀਂ ਜਦੋਂ ਤੁਹਾਨੂੰ ਨਹੀਂ ਚਾਹੀਦੀ ਹੋਈ ਇੰਸ਼ੋਰੈਂਸ, ਮਤਲਬ ਚਾਹੀਦੀ ਤਾਂ ਹੈ ਹੀ, ਜਦੋਂ ਤੁਸੀਂ ਚੇਂਜ ਕਰਵਾਉਣੀ ਹੋਈ ਤਾਂ ਚੇਂਜ ਵੀ ਕਰਵਾ ਸਕਦੇ, ਬਸ ਇੱਕ ਮੇਲ ਲਿਖਣ ਦੀ ਜ਼ਰੂਰਤ ਆ। ਸੋ ਕਰਵਾ ਲਓ 2 ਜਾਂ 3 ਸਾਲ ਦੀ, ਕਿਉਂਕਿ ਤੁਹਾਡੀ ਜਿਹੜਾ ਕੰਟਰੀਬਿਊਸ਼ਨ ਆ ਉਹ ਤਾਂ ਪਰ ਮੰਥ ਹੀ ਜਾਣਾ ਹੈ। ਉਸ ਤੋਂ ਬਾਅਦ ਆ ਗਿਆ ਮੇਨ ਪਾਰਟ,
ਕਿ ਤੁਸੀਂ ਆਊਟਲੈਂਡਰ ਵੀ ਹੋਰ ਦੇ ਜਾਣਾ ਹੈ ਆਪਣਾ ਵੀਜ਼ਾ ਐਕਸਟੈਂਡ ਕਰਵਾਉਣ ਵਾਸਤੇ, ਉਹਦੇ ਲਈ ਵੀ ਹੁਣ ਤਾਂ ਅਪੁਆਇੰਟਮੈਂਟਸ ਮਿਲ ਰਹੀਆਂ, ਬਟ ਜਦ ਮੈਂ ਆਈ ਸੀ ਉਦੋਂ ਅਪੁਆਇੰਟਮੈਂਟਸ ਬਹੁਤ ਮਤਲਬ ਤਿੰਨ ਤਿੰਨ ਚਾਰ ਚਾਰ ਮੰਥ ਦੀਆਂ ਮਿਲਦੀਆਂ ਸੀ, ਅਤੇ ਆਪਾਂ ਨੂੰ ਵੀਜ਼ਾ ਹੀ ਇੰਡੀਆ ਤੋਂ 3 ਮੰਥ ਦਾ ਮਿਲਦਾ, ਸੋ ਅਪੁਆਇੰਟਮੈਂਟ ਵਰਕ ਨਹੀਂ ਕਰਦੀਆਂ। ਅਤੇ ਮੈਂ ਬਰਲਿਨ ਦੀ ਗੱਲ ਕਰ ਰਹੀ, ਦੂਜੀ ਸਟੇਟਸ ਦਾ ਮੈਨੂੰ ਕੁਛ ਖਾਸ ਪਤਾ ਨਹੀਂ, ਬਟ ਹੁਣ ਕਰੋਨਾ ਕਰਕੇ ਉਹ ਸਿਰਫ ਅਪੁਆਇੰਟਮੈਂਟਸ ਹੀ ਦਿੰਦੇ ਨੇ, ਬਿਨਾਂ ਅਪੁਆਇੰਟਮੈਂਟਸ ਤੋਂ ਤੁਸੀਂ ਜਾ ਨਹੀਂ ਸਕਦੇ। ਸੋ ਉਹਦੇ ਲਈ ਤੁਸੀਂ ਆਊਟਲੈਂਡ ਬਿਹਾਰਦੇ ਤੋਂ ਆਪਣੀ ਅਪੁਆਇੰਟਮੈਂਟ ਬੁੱਕ ਕਰਵਾਉਣੀ ਆ। ਦੈਨ ਉਹਦਾ ਵੀ ਮੈਂ ਤੁਹਾਨੂੰ ਲਿੰਕ ਜਾਂ ਈਮੇਲ ਜਿੱਥੇ ਤੁਸੀਂ ਅਪੁਆਇੰਟਮੈਂਟ ਬੁੱਕ ਕਰਵਾਉਣੀ ਆ ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੀ। ਅਤੇ ਅਪੁਆਇੰਟਮੈਂਟ ਬੁੱਕ ਕਰਵਾ ਕੇ ਫਿਰ ਤੁਸੀਂ ਆਊਟਲੈਂਡ ਬਿਹਾਰਦੇ ਜਾਣਾ ਆ, ਉੱਥੇ ਤੁਸੀਂ ਆਪਣਾ ਉਹ ਜੋ ਵੀ ਸਾਰੀਆਂ ਆਪਾਂ ਹੁਣ ਇੱਥੇ ਡਾਕੂਮੈਂਟਸ ਆ ਕੇ ਲਏ ਨੇ, ਜਿਵੇਂ ਕਿ ਅਨਮੈਰਿਡ, ਇੰਸ਼ੋਰੈਂਸ, ਤੁਹਾਡੀ ਯੂਨੀਵਰਸਿਟੀ ਦਾ ਇਨਰੋਲਮੈਂਟ ਲੈਟਰ, ਇਹ ਸਾਰੇ ਡਾਕੂਮੈਂਟਸ ਲੈ ਕੇ ਤੁਸੀਂ ਆਊਟਲੈਂਡ ਬਿਹਾਰ 'ਤੇ ਜਾਣਾ, ਅਤੇ ਤੁਹਾਡਾ ਵੀਜ਼ਾ ਐਕਸਟੈਂਡ ਹੋ ਜਾਏਗਾ। ਸੋ ਆਈ ਹੋਪ ਕਿ ਇਹ ਇਨਫੋਰਮੇਸ਼ਨ ਤੁਹਾਡੇ ਲਈ ਹੈਲਪਫੁਲ ਹੋਏਗੀ। ਸੋ ਗਾਈਜ਼, ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਣੀ, ਤੁਹਾਨੂੰ ਤੁਸੀਂ ਜੋ ਵੀ ਕੁਛ ਪੁੱਛਣਾ ਹੋਵੇ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਹੋਰ ਵੀ ਕੁਛ ਇਨਫੋਰਮੇਟਿਵਸ ਵੀਡੀਓ ਮੈਂ ਬਣਾਈਆਂ ਆ, ਤੁਸੀਂ ਉੱਥੋਂ ਵੀ ਕੁਛ ਇਨਫੋਰਮੇਸ਼ਨ ਲੈ ਸਕਦੇ ਹੋ ਜਰਮਨੀ ਦੇ ਰਿਗਾਰਡਿੰਗ ਕਿ ਤੁਸੀਂ ਆਉਣਾ ਆ। ਅਤੇ ਹਾਂ, ਰੀਸੈਂਟਲੀ ਮੈਂ ਇੱਕ ਵੀਡੀਓ ਬਣਾਈ ਹੈ ਬੈਕ ਪੈਕਿੰਗ ਵਾਸਤੇ ਕਿ ਤੁਸੀਂ ਜਦ ਜਰਮਨੀ ਆਉਂਦੇ ਹੋ ਤਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਆਉਣੀਆਂ ਚਾਹੀਦੀਆਂ। ਉਹਦੇ ਵਿੱਚ ਮੈਂ ਹਰ ਇੱਕ ਚੀਜ਼ ਨਹੀਂ ਦੱਸੀ, ਬਟ ਕੁਛ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਕਿ ਤੁਸੀਂ ਲੈ ਕੇ ਹੀ ਆਉਣੀਆਂ। ਬਟ ਅਗਰ ਫਿਰ ਵੀ ਤੁਸੀਂ ਕੁਛ ਪੁੱਛਣਾ ਹੋਵੇ ਤਾਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ, ਆਈ ਵਿਲ ਰਿਪਲਾਈ ਆਲ ਯੋਰ ਕਮੈਂਟਸ। ਅਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ।